ਮਲੋਟ ਵਗ ਜਾ ਅਗਜੋਥੇ ਨਹੀਂ ਜਾਂਦਾ
तो घर कहा जाएगा अगर जी कर ली सेवा दस शहर ने प्रवाह चंगा भाई जा डाबड़े भग जा और डेरा टाक लिया चौधरी का ओ तो पहला सानू बाबे ने बचन कटाया सी भी छोटे के पास रहेगा तो दुख पाएगा अब सन डालते अब इस परेशान है क्यों आ दिया रोज आई बारी चक्कर करते हैं इस वास्ते करते हैं कि मुर्शिद का वचन इतना महंगा है आ तेरे सामने पंजवी था आके बैठे हैं ऐसा उन्हें नहीं करने देता बिल्कुल मौला डाटा लेकिन वो वचन दे जरिए बैठे हैं वो चरणों के बैठे हैं उन्होंने पांच लाख रुपया ला के डेरा बना के देता नाले अजय तक भी वो निंदा करते हैं ना अजय भी नहीं हटते हूं तो उन्होंने नाल दो होर रल के पहले तो दो सी हूँ एक वो हो गया बलवंत काका एक हो गया वो प्रभु दो होर रल के एक पंजवा एक होर है गल साढ़े जो साधु हो गया 80 साल का हो गया वो पंजवा हो गया तो फिर भी सतगुरु ने लाज रखी अच्छा वो बचन साढ़े ते हावी किवें होया जदों गया डाबड़े तो डाबड़े वाले चौधरी नेड़े ना लगन दे वो जी वापस आ गए सैमसन नूं कहिंदा जी जोड़े बगैर शिकार नहीं मरदा तो सैमसन ने फरमाया भाई तू हरीसर को ले जा हरीसर के ग्रंथ दराने का मुंडा सी हरिजना अगर जो उन्होंने मैं नहीं ले जाता तो अगर ज्ञान को ले जा अगर जो उन्होंने भी नहीं जाता अगर प्रेम को ले जा कि जोरू मिल जाएगा तो शहनशाह बोले फिर अगर मैं तो गुरदयाल में जाऊँ शहनशाह बोले कि उसको तो हम देते नहीं और जिसको मर्जी ले जाओ चार दिन बैठा रहे जी चौथे दिन जड़िया सतनाम सिंह की गुफा इधर सुनहरा मनी कोठियां बनिया ना वो बेबरवा के टाइम दिया बनिया उन्होंने कोठिया से मैं टीप करता सी जाली थी तो शहनशाह ने मैंने सुबह सुबह बुलाया ਬੇਪਰਵਾਹੀ ਤੇ ਰਹਿਣ ਲੱਗ ਸੀ ਜਿੱਥੇ ਉਹ ਟੁੱਟਾ ਜਿਹਾ ਖੜਾ ਹੈਗਾ ਨਾ ਤੇ ਉੱਤੇ ਦੋ ਚਵਾਰੇ ਬਣੇ ਥੱਲੇ ਉਹਨਾਂ ਕਮਰਿਆਂ 'ਚ ਰਹਿੰਦੇ ਸੀ ਨਾਮੀ ਗੁਫਾ ਢਾਕੀ ਸੀ ਉਹ ਬੁਲਾਇਆ ਤਾਂ ਮੈਨੂੰ ਸ਼ਹਿਰ ਸ਼ਹਿਰ ਕਰਨ ਲੱਗੇ ਕਿ ਬਈ ਇਹ ਕੁੱਤਾ ਜਾਤਾ ਨਹੀਂ ਤੋ ਕਿਆ ਕੀਆ ਜਾਏ ਮੈਂ ਕਿਹਾ ਜੀ ਜੈਸੇ ਹੁਕਮ ਅਭੀ ਚਲੋ ਜਾ ਫਿਰ ਬਈ ਹੁਣ ਜੇ ਤਾਂ ਸੀ ਉਦੋਂ ਆਏ ਆਖ ਦਿੰਦੇ ਵੀ ਜੀ ਤੁਸੀਂ ਬਚਨ ਕੱਟਿਆ ਤਾਂ ਕੋਈ ਨਾ ਕੋਈ ਉਹਦਾ ਇਲਾਜ ਹੋ ਜਾਂਦਾ ਉਹ ਤਾਂ ਇੰਨੀ ਸਾਡੀ ਬੁੱਧੀ 'ਚ ਆਈ ਨਹੀਂ ਕਿਉਂ ਕੁਛ ਤਾਂ ਉਦੋਂ ਬੁੱਧੀ ਥੋੜੀ ਸੀ ਕੁਛ ਦਿਮਾਗ ਸੇਵਾ 'ਚ ਬੇਹੋਸ਼ ਰਹਿੰਦੇ ਸੀ ਬਾਬੇ ਦਾ ਪ੍ਰੇਮ ਹੀ ਐਸਾ ਸੀ ਹੋਸ਼ ਹੀ ਕੋਈ ਨਹੀਂ ਸੀ ਲੈ ਵੀ ਅਸੀਂ ਡਾਬੜੇ ਵਾਕੇ ਡਾਬੜੇ ਵਾਕੇ ਤਾਂ ਚੌਧਰੀ ਆਪਦੇ ਲੜਕੇ ਨੂੰ ਛੋਟੇ ਨੂੰ ਆਖਣ ਲੱਗੇ ਕਿ ਰਾਜਾ ਭਾਈ ਗਿੱਲੀ ਰੋਟੀ ਲੈਣਾ ਮੈਂ ਸੋਚਿਆ ਗਿੱਲੀ ਰੋਟੀ ਕੀ ਚੀਜ਼ ਹੈ ਹੁਣ ਜੇ ਤਾਂ ਬਾਕੜੀ ਭਾਸ਼ਾ 'ਚ ਬੋਲਦਾ ਤਾਂ ਮੈਂ ਸਮਝ ਜਾਂਦਾ ਵੀ ਚੂਰਮਾ ਪੰਜਾਬੀ 'ਚ ਆਪਣੇ ਆਪ ਚੂਰੀ ਬੋਲਦੇ ਹੀ ਹਾਂ ਮੈਂ ਸੋਚ ਚਵੇ ਨੇ ਦੱਸਣਾ ਤਾਂ ਹੈ ਨਹੀਂ ਜਦੋਂ ਆਜੂਗੀ ਪਤਾ ਲੱਗ ਜੂਗਾ ਉਹ ਜੀ ਚੂਰੀ ਗੁੱਟ ਕੇ ਲਿਆਇਆ ਮੈਂ ਕਿਹਾ ਵੀ ਚੌਧਰੀ ਅਸੀਂ ਤਾਂ ਗਿੱਲੀ ਰੋਟੀ ਨਹੀਂ ਅੱਜ ਤਾਂ ਚਲੋ ਖਾ ਲੈਂਦੇ ਹਾਂ ਪਰ ਅਸੀਂ ਗਿੱਲੀ ਰੋਟੀ ਨਹੀਂ ਖਾਂਦੇ ਕਹਿੰਦਾ ਕਿਆ ਕਰੋਗੇ ਮੈਂ ਕਿਹਾ ਬਣਾਵਾਂਗੇ ਦੂਸਰੇ ਦਿਨ ਜੀ ਮੈਂ ਪਾਲਕ ਮੇਥੀ ਉਹ ਜਿਹੜਾ ਆਪਾਂ ਗੂੰਦਲੀ ਜਿਹਾ ਉਹਨੇ ਛੋਟੇ ਗੰਢੇ ਉਹ ਤੋੜ ਕੇ ਮੈਂ ਆਟੇ 'ਚ ਉਤਰ ਕੇ ਪਾ ਲਏ ਹੁਣ ਇੱਕ ਮੈਂ ਨਾੜੀ ਸੀ ਮੈਨੂੰ ਇੰਨਾ ਸਾਗ ਨਹੀਂ ਸੀ ਬਣਾਉਣ ਦਾ ਅਤੇ ਇੱਕ ਉਹ ਮਾਲ ਵਿੱਚ ਪਾ ਲਿਆ ਉਹ ਤਾਂ ਮੋਟਾ ਤਾਂ ਬਣਨਾ ਹੀ ਸੀ ਮੇਰੇ ਕੋਲ ਮੂਹਰਾ ਡਾ ਕੇ ਬਹਿ ਗਿਆ ਮੈਨੂੰ ਮਹਾਰਾਜ ਜੀ ਇਹ ਕਿਆ ਵੈਸਕੋ ਗੁਦਾਵਰ ਵਾਲਾ ਤੇ ਮੈਂ ਕਿਹਾ ਜੀ ਤੂੰ ਸਾਨੂੰ ਕੋਈ ਬੰਦੇ ਸਮਝਦਾ ਅਸੀਂ ਪੈਸਾ ਹੀ ਹਾਂ ਚੌਧਰੀ ਨੇ ਆਖਿਆ ਵੀ ਉਲਟੀ ਹੈ ਚੱਲ ਖਿਆ ਲੱਗੇ ਉਹ ਮੋਟੇ ਮੋਟੇ ਲਾਏ ਮੈਂ ਡੂੰਘੇ ਕੱਢੇ ਮੈਂ ਮਹਾਰਾਜ ਜੀ ਕੈਸੇ ਖਾਓਗੇ ਮੈਂ ਕਿਹਾ ਮੂੰਹ ਸੇ ਮੈਂ ਕਿਹਾ ਚੌਧਰੀ ਖਾਣਾ ਹੈ ਬੋਲਿਆ ਮੈਂ ਇਤਨਾ ਕੁ ਟੁੱਕਰ ਦੇਖ ਲੈਂਦਾ ਪਹਿਲੇ ਦਿਨ ਮੈਂ ਉਹਨੂੰ ਆਖਦਾ ਚੌਧਰੀ ਮੈਂ ਕਿਹਾ ਸਬਜ਼ੀ ਵਸ ਗਈ ਥੋੜ੍ਹੀ ਜਿਹੀ ਮੈਨੂੰ ਚਾਰ ਕੁੰਗਲਾ ਰੋਟੀ ਦੀ ਤੋ ਜਿਹੇ ਜਿਹੇ ਮਾਹੌਲ 'ਚ ਰਹਿੰਦੇ ਸੀ ਉਹਦਾ ਸੁਭਾਅ ਸੀ ਉਹਨੇ ਕੀ ਕੀਤਾ ਚਾਰ ਮੁਲਾ ਰੱਖ ਲਈਆਂ ਚਾਰ ਐ ਰੱਖ ਲਈਆਂ ਤੇ ਮੈਨੂੰ ਕੱਟ ਕੇ ਦੇ ਦਿੱਤੀ ਮੈਂ ਕਿਹਾ ਚੌਧਰੀ ਬੋਲੇ ਆਪਣੇ ਚਾਰ ਐਂਗਣ ਮੰਗੀ ਸੀ ਚਾਰਾਂ ਖਾਣ ਦੇ
लगी। मैं कहा जब नहीं खाएगा, बोले हाँ देख लेता हूँ। जो महीना के टुकड़ तोड़ के देता तो साफ का रोट खा गए। राजा रोटी लेके आया, बोले ले जा ले जा भाई ले जा, जहाँ साधु खाएंगे वहां ही हम खाएंगे। उन्हें सोचा पिताजी नाराज हो गए। वो कहने लगे पिताजी क्या बात होगी आप न? बोले नहीं भाई यहाँ साधु। देसी चार दिन रोटी बनाई खा लिया करिए दो जने। पांचवें दिन मैं क्या भाई चौधरी मैं तो जाऊंगा। बोले भी नहीं जाना नहीं। मैं कभी एक शर्त रह सकते हैं। कैसे? मैं क्या डेरा डालते हैं। बोले ठीक है जी डेरा डाले पर तुम जाओ ना। हूँ डेरा डाल तो आप मेरे भेजे सीए अभी से डेरा डालता। तो फिर प्रभा कहने लगे भाई ये इट्टा तो घमुए ले आओ और काट बेच दो। असी जी काट बेचते 400 रुपये का। चौधरी दे चाचे का लड़का से शमशेर सिंह उन्होंने देता। उधर खेमचंद वा गया। खेमचंद जाके आता के तो चौधरी 500 का काट के देने तो 400 दे देता। उन्हें जो रेणु खाली मोड़ता। हाँ उन वो आखिर फिर मैं चौधरी हूँ जा मारूंगा मेरा रेणु खाली मोड़ तो मेरी तो बेचती होगी। मैं कहने चकड़े से बढ़िया और आप कहने भी डाल और मैं कहा भैया तो बड़ी बाड़ी हुई मेरी गेट का नहीं बढ़िया सी हूँ मतलब गेट सी का उत्ते बाढ़ की सी उधर था कांड सी ते पेड़ा ने बस मैंने उधर पता लग गया। जो बेपरवाह गया के जीप हजारे ने ब्रेक मारे फिर मैं पीछे चाहता था शहन सकी तब सतगुरु बुलाई शहर से। बोले कैसे? मैं कह ऐसे तो बोलो जल्दी कर चौधरी को बुला के लें। अभी मैं हम ले आया बुला तू आवे ना। मैं तो अभी शहर से आए ना तू चल फिर बेशक आ जी। तो शहर से ने फरमाया भाई चौधरी कितने का काट लिया? बोला जी 400 का। बोले 100 तेरे को गुरु के नाम से जोड़ा 300 का ले जा। वो आ रहा जी मैं तेरे सौदा ले जाता नहीं चैनचा का हम 300 का देंगे। आखिर जी मैं होली के दिन क्या भी चल तू है कह दे भाई जी 100 रुपया मैं लंगर चुकाऊंगा। तो अगर लगे चंगा जी फिर देऊंगा तो मैं 400 पर 100 मेरा लंगर चुका दे। बोले चलो ठीक है भाई। जो चला गया शहनशाह बोले रे खेमचंद तेरा क्या जाता मैं जो अब तो कत्ल करवा दिए से। जनी ऐसी बेपरवाही तारसी भी उधर पुकार की थी नहीं तो उधर हाजिर होए नहीं। अब ऐसी ताकत मिल रही है पट्टू सच्चे सौदे से कोई लोग सच्चे सौदे की मिट्टी बड़ी खराब सी। शहनशाह अंतरों आए कि आओगे बाबा बुला रहे इसमें कौन है? अभी जी पट्टू जल्दी करो जल्दी करो जल्दी करो रोड़ी बाकी पट्टू जल्दी भी उधर विचार कर जिन्हें कार्ड नो जब बाबे ने बनवाया था सत्संग जग कार्ड को भाई 12 साल गवर्नमेंट की अखिया गुम हो गई। भाई जर्नी बाल जितना भी सुराग दे दिया कार्ड को अब वक्त ठीक है कि जिन ताकत ने सोन बढ़िया चांदी बढ़े मकान बनाए कराए खोते पहला में बुनिया खवाइया ते सरकार ने जोर लगाया था कि बाल जितना सुराग नहीं मिले भी कितों आंदा है और नाले प्रमोद जी के भाई 1 रुपया जो कभी सच्चे सौदे को दिया उसको 1 लाख रुपया आराम देते हैं। उन देख ला गुरुआ दे चक्री को मार रखी है गुरुआ दी है किसे लो जेल सिट रखा है किसे लो सिट की तैयारी कर रखी है सारे गुरुआ दी चक्री को मार रखी है। तेरे तो बाबे ने ना बाढ़ जिंदा सुना के देता ताहे भी वो जो तो पकार सुन देना पकार सुन भी उन्हें आ जाता सी ऐसी बेपरवाही ताकत सी पकार खाने की जरूरत सी बस इधर बयान कर उधर जोड़ी भरी रहती इधर बयान करता थी उधर जवाब तैयार चक वो तो तैयार चाहिए। अभी सब्जी बेच गए तो मैंने शहर से कहा कि भाई और पैसे हैं तेरे पर मैं 10 रुपये ले जा सी करो 5 रुपये जो उधर जूती आ जानी सी सुचे के ले दी कटी। मैं 5 रुपये मंगे मार को तो मैंने उन्हें 10 रुपये दे दिए। 10 रुपये मेरी जेब से शहर से बोले और है मगर जी बोलता है नहीं तो न्यामत बोले जा न्यामत
तो भाई ये रात के आप ऐसे पिटेगी नानी, तो मेरे बिल्कुल नेड़े हो गए। नेड़े होकर कहने के देख तो भाई है जेल पर पड़े तो मैं पड़े तो सीखे 10 रुपये सीखे। मैं कह जी 10 रुपये है ये अभी कहाँ से ले आया? मैं कह जी माँ तो ले आए, चलो कभी हमारे को दे और तेरे को जुती हम समा के देंगे। अब जो 10 रुपये ले लें कड़ी जुती समा के देने तेरे में इनको भी पड़े मेरे तेरे में ना बाद में परवा गए बलोट तो करनैल ने देखा भी जुती है करनैल में जाएगा मंडी के कोने जी जोड़े को आते हैं लगी शहर से कम में आए तो क्यों पवा के देती तो बैठ अपने तो पाई क्यों लाठ तो वाले बैठ गए हो वाला चलो जी मुझे होगी देखी जाऊंगी। तब जब असि आए थे तब सतगुरु बुलाए थे शहर से सीधी जगह जुती दे दी बाबा ने किसे पाए मैं उधर करता करता बोला जी कर रहा है मैं तो की दशा में अनुपाय मारो मार कर तो बाबा है मैं कह रहा भी उधर पढ़ा रहे बात थे हाँ बोल बिलाल जी देखा था मैं बाबे नु 1000 दिता सी गल
ਉਸ ਬੈਗਾ ਨਾ ਰੌਲਾ ਤਾਂ ਉਹਦੇ ਚ ਫਰਕ ਸੀ, ਗਰੀਬ ਔਰ ਅਮੀਰ ਦੇ ਚ ਫਰਕ ਸੀ। ਨਰੈਣ ਸ਼ਹਿਰ ਚੱਕ ਸਰਦਾਰ ਦੀ 125 ਮਰਬਾ ਜ਼ਮੀਨ ਸੀ, ਤੋਬੇ ਪ੍ਰਵਾਨ ਕਰਨ ਲੱਗਾ ਜੀ ਲੰਗਰ ਅੱਜ ਮੇਰੇ ਘਰੇ। ਸ਼ਹਿਰ ਬੋਲੇ ਚਲੋ ਵੀ ਠੀਕ ਹੈ, ਇਸ ਕਾ ਲੰਗਰ ਨਾ ਪਾਇਆ ਦੀਜੀ ਰੁਸ ਜਾਏਗਾ। ਤਬ ਜਦੋਂ ਲੰਗਰ ਬਣ ਕੇ ਤਿਆਰ ਹੋ ਗਿਆ ਉਦੋਂ ਦਿਲਾਂ ਦੇ ਮੌਲੇ ਸੀ ਬਈ ਹੁਣ ਇਹ ਸਤਨ ਆਊਗਾ। ਰੋਟੀਆਂ ਪਕਾਉਂਦੀ ਸੀ ਬੀਬੀ ਜੀ, ਉਹਨੇ ਰੋਟੀਆਂ ਤਾਂ ਦਿੱਤੀਆਂ, ਛੱਡ ਉੱਥੇ ਤੇ ਨੱਚਣ ਲੱਗ ਗਈ। ਰੇ ਕਿੱਧਰ ਵੇਲੇ ਖਾਣ ਲਾ ਕੇ ਘਰ ਖੁਦਾ ਆਇਆ, ਰੇ ਪਾਪੀਆਂ ਦੇ ਘਰ ਖੁਦਾ ਆਇਆ। ਉਹ ਨੱਚਣ ਲੱਗ ਗਏ, ਜਿਹੜੇ ਦੋ ਚਾਰ ਚੁੱਕੇ ਉਹ ਵੀ ਨੱਚਣ ਲੱਗ ਗਏ। ਜਦੋਂ ਬਸ ਬਈ ਤੁਹਾਰਾ ਮੁਜਰਾ ਹੁਆ ਤੋ ਸ਼ਹਿਨਸ਼ਾਹ ਨੇ ਪ੍ਰਵਾਹ ਦੇਖ ਬਈ ਇਨਕੀ ਖਾਈ ਤੋ ਤੂੰ ਹੀ ਤੂੰ, ਤੂੰ ਹੀ ਤੂੰ ਹੋਤੀ ਹੈ, ਤੇਰੀ ਖਾਤੇ ਤੋਂ ਮੈਂ ਖਵਾਇਆ ਮੈਂ ਖਵਾਇਆ। ਅਬ ਫੈਸਲਾ ਦਿੰਦਾ ਨਾ ਬੇਪਰਵਾਹ ਨੇ ਵੀ ਬੇਪਰਵਾਹ ਕਿਸ ਚੀਜ਼ ਦੇ ਕਹਿੰਦੀ ਸੀ, ਪਿਆਰ ਦੇ ਕਹਿੰਦੀ ਸੀ, ਪ੍ਰੇਮ ਦੇ ਕਹਿੰਦੀ ਸੀ। ਹੋਰਾਂ ਨੂੰ ਕਿਸ ਚੀਜ਼ ਦੀ ਜ਼ਰੂਰਤ ਨਹੀਂ ਸੀ, ਨਾ ਧੰਨ ਦੌਲਤ ਦੀ ਜ਼ਰੂਰਤ ਸੀ। ਉਹ ਹਮੇਸ਼ਾ ਇਹੀ ਆਖਦੇ ਸੀ, ਪੁੱਤਰ ਤੁਸੀਂ ਸਿਮਰਨ ਕਰਕੇ ਆਪਣੇ ਮੌਲਾ ਨੂੰ ਰਾਜ਼ੀ ਕਰ ਲਓ, ਰਜਾ ਲਓ, ਰੁੱਸੇ ਰਾਮ ਨੂੰ ਮਨਾ ਲਓ। ਪਰ ਮੁਸ਼ਕਿਲ ਨਹੀਂ ਬਣਿਆ, ਉਹ ਕੰਮ ਨਹੀਂ ਬਣਿਆ। ਮਲੇਸ਼ ਸਾਹਿਬ ਨੇ ਨਾਮ ਤੋਂ ਮਹਾਰਾਜ ਸਾਹਿਬ ਨੇ ਸਤ ਲਿਆ ਸੀ, ਲੇਕਿਨ ਦੌਲਤ ਕਿੱਥੋਂ ਮਿਲੀ? ਸ਼ਹਿਨਸ਼ਾਹ ਨੇ ਔਰ ਸਾਰੀ ਉਮਰ ਉਹਨਾਂ ਨੇ ਜਸ ਕੀਤਾ, ਬੇਪਰਵਾਹ ਕਰਦਾ। ਸਾਹਮਣੇ ਸਾਹਿਬ ਦਾ ਜ਼ਿਕਰ ਵੀ ਉਹਨਾਂ ਨੇ ਕੀਤਾ, ਠੀਕ ਹੈ ਕੋਈ ਬੱਚਾ ਆ ਜਾਂਦਾ ਉਹ ਗੱਲ ਲਿਆ ਨਹੀਂ ਸੀ, ਪਰ ਜ਼ਿਕਰ ਸ਼ਹਿਨਸ਼ਾਹ ਹੀ ਕਰ ਦਿੱਤਾ ਆਖਰੀ ਦਮ ਤੱਕ। ਮਿਹਨਤ ਹੋਈ ਸੀ, ਅੱਠ ਸਾਧੂ ਸੀ ਸਾਰੇ ਸੱਚੇ ਪਾਤਸ਼ਾਹ ਦੇ ਸਤਾਏ ਸੀ, ਔਰ ਚਾਰ ਰੋਟੀਆਂ ਭੂਰੇ ਦੇ ਘਰੋਂ ਜਾਂਦੀਆਂ। ਥੋੜੀ ਜੀ ਦੂਰ ਜਾ ਕੇ ਨਾ, ਜਦੋਂ ਉਹਨਾਂ ਤੋਂ ਉਹ ਜਿਹੜੇ ਝੋਟਿਆ ਵਰਗੇ ਸਿਰ ਵਾਲੇ ਬੈਠੇ ਸੀ ਉਹਨਾਂ ਤੋਂ ਦੂਰ ਜਾ ਕੇ ਨਾ, ਆਹਦਾ ਕਿ ਤੁਸੀਂ ਐਂ ਦੱਸੋ ਵੀ ਬੇ ਘਰ ਕਿਵੇਂ, ਤੁਹਾਡਾ ਢੰਗ ਮੰਗਦਾ ਬੇ ਘਰ ਵਾਲਾ ਕੋਈ ਨੀ। ਮੈਂ ਕਿਹਾ ਦੱਸ ਦੇਣਾ, ਫਿਰ ਮੈਂ ਦੱਸ ਦਿੰਦਾ। ਕਹਿੰਦਾ ਮੈਂ ਕਿਹਾ ਅਸੀਂ ਇੱਥੇ ਅੱਧਾ ਦਪਾਟਾ ਕਰ ਕੇ ਸੇਵਾ ਕੀਤੀ ਅੱਠ ਪੈਰ ਤੋਂ, ਤੇ ਅੱਜ ਸਾਨੂੰ ਇੱਥੇ ਮੱਥਾ ਟੇਕਣਾ ਨਸੀਬ ਨੀ, ਬੇ ਘਰ ਵੀ ਦੌੜ ਕੇ ਸੜਕਾਂ ਤੇ ਰੋੜਦੇ ਫਿਰਦੇ ਹਨ। ਉਹ ਤਾਂ ਗਲਤ ਠੀਕ ਹੈ, ਹੁਣ ਬੇ ਘਰ ਹੀ ਹੈ, ਘਰ ਤੋਂ ਤਾਂ ਬਾਹਰ ਹੋ ਗਏ ਨਾ। ਇਹ ਤਾਂ ਹੁਣ ਮੌਲਾ ਨੇ ਲਾਜ ਰੱਖੀ, ਬਾਕੀ ਉਹਨਾਂ ਨੇ ਤਾਂ ਕਸਰ ਨਹੀਂ ਛੱਡੀ ਬੇ ਘਰ ਵਾਲੀ। ਆਹ
श्याम स्थान जी तेरा मुस्कुराना
तुझको दिया है वो भुलाने के काबिल नहीं है। Thank you.
गुरु का कुछ नहीं मेरा तरीक सदगुरु जी तू है अपना मन लाया बजलाए इस मंदिर में बैठ कर सतगुरु जी देख रहा भला बुरा सब काम मैं पापी पढ़ कर सो गया कभी ले आना तेरा पिछली गलती माफ करो शम सनम रुच सन जी जो कुछ हो गई भूल गुनाहगार की बेनती मेरे शम सनम करो कबूल हारे की बेनती सुनो गरीब नवाज पूत कपूत शम सनम खुद आगे अरदास हमारी जियो पिंड सब तेरा कौ नानक सब तेरी वड्याई कोई नाम कौ नानक सब तेरी वड्याई कोई नाम Thank you.
Yeah.
ਕਈ ਸਾਲ
ਕੋਲੂ ਦੇ ਅੱਗੇ ਦਿੱਤਾ। ਜਦ ਉੱਥੇ ਨਕਮਾ ਹੋ ਗਿਆ ਤਾਂ ਉਹਨੇ ਕਸਾਈ ਨੂੰ ਦਿੱਤਾ। ਕਸਾਈ ਨੇ ਕੀ ਕੀਤਾ, ਮਾਰ ਕੇ ਜਿਹੜਾ ਉਹਦਾ ਮਾਸ ਸੀ ਵੇਚ ਦਿੱਤਾ, ਔਰ ਜਿਹੜਾ ਚਮੜਾ ਸੀ ਉਹ ਨਕਾਰੇ ਵਾਲੇ ਲੈ ਗਏ, ਉਹਨਾਂ ਨੇ ਨਕਾਰਾ ਬਣਾ ਲਿਆ। ਹੁਣ ਖੂਹ ਕੱਢਦੇ ਪੈਂਦੇ ਨੇ ਮਣੀ ਨਗਾਰ ਕੁਛ ਕੁ ਕਰਮ ਬਾਕੀ ਰਹੇ ਤੇ ਪ੍ਰਪਟ ਕੀ ਮਾਰ ਹੋ ਕਰ ਵੀ ਬਹੁਤ ਸਾਰੇ ਸਤਸੰਗ ਕਰਦੇ ਆ ਜੀ। ਆਹ ਥੋੜਾ ਜਿਹਾ ਬੱਚਿਆਂ ਦੇ ਸ਼ਾਦੀਆਂ ਹੋਣ ਫਿਰ ਵਿਹਲੇ ਹੀ ਆ ਵਿਹਲੇ ਕਦੋਂ ਪਹਿਲੇ ਇੱਕ ਅੱਧ ਖੜੀ ਹੁੰਦੀ ਹੈ, ਫਿਰ ਦੋ ਹੋ ਜਾਂਦੀਆਂ, ਫਿਰ ਤਿੰਨ ਹੋ ਜਾਂਦੀਆਂ, ਜਦੋਂ ਬੱਚੇ ਬਹਿ ਜਾਂਦੇ ਫਿਰ ਨਾਲ ਡਬਲ ਉਹ ਵੀ ਲੱਗ ਜਾਂਦੀਆਂ ਪੱਕੀਆਂ। ਵਿਹਲਾ ਤਾਂ ਕਦੇ ਹੁੰਦਾ ਹੀ ਨਹੀਂ, ਵਿਹਲਾ ਤਾਂ ਉਹਦੇ ਹੁੰਦਾ ਜਦੋਂ ਇਹਦੀ ਲਿਬ ਮਾਲਕ ਨਾਲ ਲੱਗ ਜਾਂਦੀ, ਤੇ ਵਿਹਲਾ ਹੁੰਦਾ ਹੀ ਨਹੀਂ, ਫਸੇ ਰਹਿੰਦਾ। ਅਬ ਸਾਰਾ ਦਿਨ ਪੁੱਤਰ ਪੋਤਾ ਦਾ ਪੋਤਾ ਬਣਿਆ ਰਹਿੰਦਾ, ਕੋਈ ਉਹਨੂੰ ਫਿਕਰ ਨਹੀਂ ਕੋਈ ਮੈਂ ਜਾਣਾ ਹੈ ਦੁਨੀਆਂ ਤੋਂ, ਜਮਦੂਤ ਆਉਣਗੇ 84 ਫੜ ਕੇ ਲੈ ਜਾਣਗੇ, ਹੁਣ ਤੇ ਪਤਾ ਨਹੀਂ ਕਿੰਨੇ ਅਰਬਾਂ ਖਰਬਾਂ ਸਾਲ ਗੁਜ਼ਰ ਜਾਣ ਤੇ ਤੈਨੂੰ ਕਿਹੜੀ ਵਾਰੀ ਮਿਲੂਗੀ, ਕੋਈ ਡਰੀ ਕੋ ਨਹੀਂ ਪਰਵਾਹੀ ਕੋ ਨਹੀਂ। ਖਾਧਾ ਪੀਤਾ ਮੰਦੇ ਮੰਦੇ ਕਮਾ ਸ਼ਰਾਬਾਂ ਕਵਾਬਾਂ 'ਚ ਆਪਣੀ ਜ਼ਿੰਦਗੀ ਗੁਜ਼ਾਰ ਕੇ ਚਲੇ ਗਏ। ਅੱਜ ਦੇਖੋ ਇੱਕ ਕਮਾਲ ਦੀ ਗੱਲ, ਕੋਈ ਆਦਮੀ ਸ਼ਰਾਬ ਪੀਂਦਾ, ਮੀਟ ਖਾਂਦਾ, ਬੁਰੇ ਕਰਮ ਕਰਦਾ, ਨਿੰਦਿਆ ਚੁਗਲੀ ਕਰਦਾ, ਚੋਰੀਆਂ ਠੱਗੀਆਂ ਕਰਦਾ, ਤੇ ਔਕੜ ਕਿਹੜੇ ਜਗ੍ਹਾ ਡੁੱਬ ਗਈ ਇਹ 'ਚ, ਖਾਂਦੇ ਨੀ ਜਿਹੜੇ ਪੁਲਿਸ ਕਹਿੰਦੇ ਨਾ ਤੂੰ ਕਿਸੇ ਨੂੰ ਖਵਾ ਦੇ ਖਾ ਲਾ, ਸੰਤ ਹਮੇਸ਼ਾ ਕੋਲੋਂ ਦੇਣਗੇ ਖਾਂਦੇ ਨੀ। ਆਇਆ ਗੁਰੂ ਦੇ ਲੇਖੇ ਗੁਰੂ ਦੀ ਸਾਧ ਸੰਗਤ ਨੂੰ ਚੱਲਦਾ ਪੰਡਿਤ ਕੀ ਕਰਨਾ ਆਪਾਂ ਰੱਖ ਕੇ ਸਵੇਰੇ ਚੋਲਾ ਛੱਡ ਕੇ ਚਲੇ ਜਾਈਏ, ਬੋਝ ਦਾ ਟੋਕਰਾ ਸਿਰ ਤੇ ਰੱਖੀਏ ਕੀ ਫਾਇਦਾ, ਦੇ ਦੇ ਉਹਦੀ ਸੰਗਤ ਦੇ ਨਾਂ ਤੇ ਆਇਆ ਉਹਦੀ ਸੰਗਤ ਨੂੰ ਵੰਡ ਦਿਓ, ਉਹ ਸਵੇਰੇ ਹੋਰ ਦੇਊਗਾ। ਆਹ ਅਸੀਂ ਲੋਕਾਂ ਨੂੰ ਕੀ ਸੁਣਾਇਆ, ਅੱਗੇ ਜੀ ਪੱਲੇ ਦੇ ਜ਼ਿਕਰ ਰੱਖਦੇ ਪੰਛੀ ਦੇ ਦਰਵੇ ਜਿਹਨਾਂ ਤਵੱਕਾ ਰੱਬ ਦਾ ਉਹਨਾਂ ਦੇ ਜ਼ਿਕਰ ਮੇਸ਼, ਪਰ ਇਹ ਉਹਨਾਂ ਨੂੰ ਤਾਂ ਵਾਕਈ ਸੱਚੀ ਹੈ, ਕੋਈ ਪੰਛੀ ਕੋਈ ਬੋਰੀਆਂ ਲੈ ਕੇ ਦਰਖਤ ਤੇ ਨਹੀਂ ਬੈਠਦਾ, ਰਾਤ ਨੂੰ ਜੋਗਾ ਚੁਕਿਆ ਸਵੇਰੇ ਦਾਤਾ ਬੋਲ ਦਿੰਦਾ ਜੀ, ਦਰਵੇਸ਼ ਦਾ ਕੰਮ ਕੀ ਹੈ ਵੀ ਅੱਜ ਲੁਟਾਤਾ ਸਵੇਰੇ ਬਾਲ ਬੋਲਦੇ ਹੋ, ਫਿਰ ਬਸ਼ਹਿਨਸ਼ਾਹੀ ਕੋਲੇ ਸ਼ਾਮਲ ਸ਼ਾਹ ਖਜ਼ਾਨਾ ਸੀ, ਹੋਰ ਤਾਂ ਕੁਛ ਨਹੀਂ ਸੀ, ਬਾਕਰ ਸੀ ਸ਼ਾਮਲ ਸ਼ਾਹੀ ਖਜ਼ਾਨਾ ਸੀ, ਸ਼ਹਿਨਸ਼ਾਹੀ ਤਾਕਤ ਨੇ ਇਤਨਾ ਵੱਡਾ ਚੁੰਡੀ ਕੀਤੀ, ਸੋਨ ਚਾਂਦੀ ਸਭ ਕੁਛ ਵੰਡਿਆ, ਲੇਕਿਨ ਉਹਨਾਂ ਨੇ ਇਹ ਨਹੀਂ ਹੋਣ ਦਿੱਤਾ ਕਿ ਅੱਜ ਹੈ ਨਹੀਂ। ਲੁਧਿਆਣੇ ਪਰਿਵਾਰ ਜਦੋਂ ਗਏ ਉੱਥੇ ਜਗ੍ਹਾ ਥੋੜੀ ਸੀ, ਸ਼ਹਿਨਸ਼ਾਹ ਬਾਬੂ ਰਾਮ ਨੂੰ ਕਹਿਣ ਲੱਗੇ ਕਿ ਬਈ ਜਗ੍ਹਾ ਥੋੜੀ ਹੈ ਤੂੰ ਕੈਸੇ, ਆਪਾਂ ਉੱਥੇ ਪ੍ਰੈਜੀਡੈਂਟ ਨਾਲ ਕਿਹਾ, ਉਦੋਂ ਪ੍ਰੈਜੀਡੈਂਟ ਹੁੰਦੇ ਸੀ ਸ਼ਹਿਰਾਂ 'ਚ, ਤੂੰ ਸ਼ਹਿਨਸ਼ਾਹ ਪੁੱਛਦੇ ਨੇ ਬਈ ਕਿਹਾ ਕਹੋ ਕਿ ਜੀ ਮੈਂ ਪ੍ਰੈਜੀਡੈਂਟ ਹੋ, ਆਪ ਦੂਰ ਦਾ ਪ੍ਰੈਜੀਡੈਂਟ ਹੈ, ਹਮਾਰੇ ਕੋਲ ਤਾਂ ਸਤਸੰਗ ਵਾਸਤੇ ਜਗ੍ਹਾ ਨਹੀਂ ਮਿਲਦੀ। ਬੋਲਿਆ ਜੀ ਮੈਂ ਰਾਮਲੀਲਾ ਗਰਾਊਂਡ ਖਾਲੀ ਰਾਤ ਨੂੰ, ਲੋਹਲਾ ਰੋਡ 'ਤੇ ਰਾਮਲੀਲਾ ਗਰਾਊਂਡ ਸੀ ਬਹੁਤ ਵੱਡਾ, ਉਹਨਾਂ 'ਚ ਸਫਾਈ ਕਰਾਤੀ, ਖੂਬ ਲੋਕ ਇਕੱਠੇ ਹੋਏ, ਤਰਕਾਲੇ ਦੇ ਮੁੰਡਿਆਂ ਨੇ ਰੌਲਾ ਪਾਇਆ, ਅੱਡਾ ਸੱਚੇ ਸੋਦਾਣੇ ਦੀ ਗੁੱਥੀ ਗੋਵਾਂਗੇ, ਖੁਸ਼ੀ ਨਾਮ ਜਾ ਕੇ ਥਾਣੇਦਾਰ ਨੂੰ ਲਿਆ, ਥਾਣੇਦਾਰ ਨੂੰ ਉੱਠਿਆ ਤੋ ਸ਼ਹਿਰ ਚਾਹ ਕੋਈ ਬਾਤ ਆਈ, ਸ਼ਹਿਰ ਚਾਹੇ ਕਰੋ ਪੁੱਤਰ ਤੁਮ ਐਸੇ ਦੂਸਰੇ ਦੀ ਬਾਜੂ ਪਕੜ ਕੇ ਰਸਤਾ ਬਣਾ ਲਓ, ਸਵੇਰ ਸੀ ਉੱਚਾ 10 ਫੁੱਟ ਉੱਚਾ ਸੀ, ਪਰ ਜੀ ਇਸ ਤਰ੍ਹਾਂ ਸਾਰਿਆਂ ਨੇ ਇਸ ਤਰ੍ਹਾਂ ਕਰਕੇ ਰਸਤਾ ਬਣਾਇਆ, ਕਾਰ ਆਈ ਸ਼ਹਿਰ ਚਾਹ ਬਾਜੀ ਕਰੋ ਕੇ ਫੜਕ ਸਟੇਜ ਤੇ ਚਲੇ, ਜਾ ਕੇ ਸਟੇਜ ਤੇ ਐਸੇ ਪਰ ਨਾਲ ਦੀ ਨਾਲ ਜਿਵੇਂ ਫੈਵੀਕੋਲ ਨਾਲ ਲੱਕੜੀ ਚਿੰਬੜ ਜਾਂਦੀ ਹੈ ਨਾ, ਐ ਚਿੰਬੜ ਕੇ ਸਾਰੇ ਜ਼ਮੀਨ ਨਾਲ ਬੈਠ ਗਏ। ਸ਼ਹਿਰਸ਼ਾਹ ਨੇ ਪ੍ਰਵਾਇਆ ਕਿ ਅੱਜ ਤੱਕ ਸ਼ਾਮਲ ਸ਼ਾਹ ਦਾਤਾ ਕੋ ਸਵਾਲ ਨਹੀਂ ਪਾਇਆ, ਅੱਜ ਸ਼ਾਮਲ ਸ਼ਾਹ ਦਾਤਾ ਕੋ ਸਵਾਲ ਪਾਇਆ,
भाई जिसकी बाहु की ताकत वो कुछ ही हो सकता है। अब हमारा विचार था 1 घंटा 3 घंटे करेंगे, 3 घंटे करवाया, खूब नोट बने कि बोलना सी मुझे जरूरत नहीं है किसी पुलिस की। जिथे वो बेपरवाही ताकत है उथे किसी चीज की जरूरत नहीं, पर किसी जो मैं मेरी मौत तो डरता मैं तेन को सच करने लेके जाऊंगा। मैं आप भी डरता हूं लाकर बैठा तो मैं तेरे को तो उतारूंगा। वो था मौत तो बेपरवाह बस। आप साहब ने कह रहा है कि जे कोई दुनिया मैं आया के भी तू एक जौं दे बदले दुनिया खरीद रहा, कहना मैं जौं दे बदले दुनिया खरीदने को तैयार नहीं। जौं दा दाना कितना गजरी को मैं कहना वो बदले मैं सारी दुनिया खरीदने को तैयार नहीं। मैंने कहा कि मेरा मुर्शिद परमेश्वर चाहिए शामिल तवरे और मैंने जरूरत नहीं किसे की। तुसी और शहंशाह दर्शन भी नहीं किते, नाम भी नहीं लिया, लेकिन तुसी शहंशाह की ताकत का भरोसा करके बैठ जाओ जो दर्शन ना देने का गारंटी है वहां सानू नहीं दी तो असी लूणा रामी हो गए। लोगों का माल खा खा के साथ अंदर जहर पड़ गया, गंद पड़ गया, मेरा कूड़ा करकट 6 घंटे ਅਸੀਂ ਬੈਠਦੇ ਨਹੀਂ, ਉਹਦੀ ਸਫਾਈ ਹੁੰਦੀ ਨਹੀਂ, ਕਿਹੜਾ ਸਾਡਾ ਸੁੱਟਦਾ ਨਹੀਂ, ਗਾ ਜੁੱਤੇ ਤਿਆਰ ਇੱਥੇ ਦਾ ਤਿਆਰ ਨਹੀਂ ਆਗੇ ਜੀ ਇੱਥੇ ਕਿ ਨਾਰਾ ਬੋਲੋਗੇ ਇਤਲਾਤਾ ਇੱਥੇ ਕੋਥੇ ਭੇਡਾ ਦਾ ਬਾੜਾ ਤੁਸੀਂ ਉੱਥੇ ਵਗ ਜਾਓਗੇ 10 ਕਿਵੇਂ ਵਗ ਜਾਓਗੇ ਬਈ ਕਿਹੜਾ ਕਾਨੂੰਨ ਹੈ ਜਿੰਨਾ ਤੇ ਉੱਥੇ ਰੂਹ ਸਾਫ਼ ਨਹੀਂ ਹੁੰਦੀ ਉਹਨਾਂ ਚ ਜਾਂਦੇ ਜਾਂ ਅੱਗੇ ਜਾਣ ਦਾ ਹੁਕਮ ਨਹੀਂ। ਸ਼ੇਖ ਸਾਹਿਬ ਨੇ ਫਰਮਾਇਆ ਕਿ ਇੱਥੇ ਇੱਕ ਦਿਨ ਸੇਵਕ ਅੱਗੇ ਇੱਕ ਸਾਹਿਬ ਰੂਹ ਨੂੰ ਸਾਫ਼ ਕਰਕੇ ਲੈ ਕੇ ਜਾਏਗੇ, ਐਸੇ ਬੈੜੀ ਨੂੰ ਕੋਈ ਨਹੀਂ ਜਾ ਸਕਦਾ। ਬੀੜੀ ਸਿਰਕਾਲੇ ਨੂੰ ਸਹਿਜਾਲੇ ਪ੍ਰਮਾਤਾ ਕੇ ਵੀ ਜੋ ਬੀੜੀ ਸਿਰਕਾਲੇ ਕਾ ਉਸਕੋ 800 ਸਾਲ ਦਰਗਾਹ ਮੇ ਰੱਖੇਂਗੇ ਖਰਾਬ ਕਰੇਂਗੇ, ਜੈਸੇ ਮਿਸਤਰੀ ਲੱਕੜੀ ਨੂੰ ਖਰਾਬ ਕਰਦਾ ਖਰਾਬ ਕਰਾਂਗੇ। ਆਪਣੇ ਨਾਲ ਡਾਰੀ ਕੋਈ ਸਾਡੇ ਸੰਗੀ ਮੇਰਾ ਕਰ ਪੀਣਾ ਤਾਂ ਜ਼ਿਆਦਾ ਹੋਣਗੇ ਨਹੀਂ, ਮੇਰਾ ਕਰ 50% ਤਾਂ ਜ਼ਰੂਰੀ ਪੈਂਦੇ ਹੋਣਗੇ, ਅਸਲਾਂ ਤਾਂ ਜ਼ਿਆਦਾ ਹੀ ਪੀਂਦੇ ਹੋਣੇ। ਉਹ ਡਾਰੀ ਕੋਈ ਬਾਬੇ ਦਾ ਸਸੰਗ ਕਰ ਕੇ ਡਾਸ ਕੋਈ ਨਹੀਂ ਆ ਰਹੀ ਵੱਡੀ ਸਜ਼ਾ ਰੱਖਤੀ 807 ਤੋੜਾ ਤਾਂ ਨਹੀਂ ਹੈ ਜਮਾਈ ਡਰ ਕੋ ਵੀ ਇਹ ਤਾਂ ਛੱਡ ਦੀ ਬਿਮਾਰੀ ਪੀੜ ਛੱਡੀ ਵੀ ਕੋਈ ਔਖੀ ਹੈ ਕਿ ਮੇਰੀ ਰਹਿਮਤ ਵਰਗੀ ਉਹਨਾਂ ਨੂੰ ਮੁਸੀਬਤਾਂ ਨਹੀਂ।
Thank you.